ਜਿਹੜੀ ਗ੍ਰੀਨ ਬੈਲਟ ਤੇ ਸਵਾਪ ਆ ਸੋ ਗ੍ਰੀਨ ਬੈਲਟ ਦੇ ਵਿੱਚ ਪਾਰਸਲਸ ਆਫ ਲੈਂਡ ਨੇ ਜਿਹੜੇ ਸਵਾਪ ਕੀਤੇ ਜਾਂਦੇ ਆ ਫॉर ਡਿਵੈਲਪਮੈਂਟ ਰਾਈਟ ਜਿਨ੍ਹਾਂ ਨੂੰ ਖੋਲਿਆ ਜਾਂਦਾ ਹੈ ਫॉर ਡਿਵੈਲਪਮੈਂਟ ਜਿੱਦਾਂ ਤੁਸੀਂ ਜਾਣਕਾਰੀ ਰੱਖਦੇ ਹੋ ਕਿ ਗ੍ਰੀਨ ਬੈਲਟ ਉੱਦਾਂ ਰਿਸਟ੍ਰਿਕਟਡ ਆ ਇੱਕ ਇੱਦਾਂ ਦੀ ਲੈਂਡ ਦੀ ਪ੍ਰੋਟੈਕਸ਼ਨ ਆ ਸੁਰੱਖਿਆ ਆ ਕਿ ਉਸ ਲੈਂਡ ਤੇ ਹੋਰ ਡਿਵੈਲਪਮੈਂਟ ਨਾ ਕੀਤੀ ਜਾਵੇ ਤਾਂ ਕਿ ਸਾਡਾ ਵਾਤਾਵਰਨ ਉੱਥੇ ਬਸਿਆ ਰਵੇ ਉੱਥੇ ਕਾਇਮ ਰਵੇ ਜਿਸ ਤਰੀਕੇ ਨਾਲ ਹੈ ਸੋ ਇਹ ਜਿਹੜੀ ਸਰਕਾਰ ਹੈ ਆਪਣੀ ਜਨਰਲੀ ਕਈ ਵਾਰੀ ਕੀ ਕਰਦੀ ਹੁੰਦੀ ਆ ਕਿ ਉਸ ਲੈਂਡ 'ਚ ਫਿਰ ਵੀ ਡਿਵੈਲਪਮੈਂਟ ਪਰਮਿਟ ਕਰ ਦਿੰਦੀ ਆ ਉਹਨੂੰ ਅਲਾਉ ਕਰ ਦਿੰਦੀ ਆ ਨਾਓ ਉਹ ਲੈਂਡ ਕਿਹੜੀ ਖੋਲ੍ਹੀ ਜਾਂਦੀ ਆ ਕਿਹੜੀ ਨਹੀਂ ਖੋਲ੍ਹੀ ਜਾਂਦੀ ਸਾਡੇ ਹਾਊਸਿੰਗ ਮੰਤਰੀ ਦੇ ਕੰਟਰੋਲ ਦੇ ਵਿੱਚ ਹੁੰਦਾ ਆ ਤੇ ਜਿਹੜੇ ਸਾਡੇ ਇੰਟੈਗ੍ਰਿਟੀ ਕਮਿਸ਼ਨਰ ਨੇ ਉਹਨਾਂ ਦੇ ਤੇ ਆਡੀਟਰ ਜਨਰਲ ਆ ਉਹਨਾਂ ਦੇ ਇਨਵੈਸਟੀਗੇਸ਼ਨ ਦੇ ਹਿਸਾਬ ਨਾਲ ਇਹ ਪਤਾ ਕੀਤਾ ਗਿਆ ਕਿ ਸਾਡੇ ਜਿਹੜੇ ਹਾਊਸਿੰਗ ਮਿਨਿਸਟਰ ਸੀਗੇ ਉਹਨਾਂ ਨੇ ਉਹ ਜਿਹੜੇ ਲੈਂਡ ਸਵਾਪਸ ਆ ਬਿਲਕੁਲ ਜਾਂ ਕਈ ਵਾਰੀ ਇੱਕ ਬਹੁਤ ਹੀ ਸਿਲੈਕਟ ਗਰੁੱਪ ਛੋਟੇ ਗਰੁੱਪ ਆਫ ਬਿਲਡਰਸ ਲਈ ਅਲਾਉ ਕੀਤਾ ਗਿਆ ਕਈ ਵਾਰੀ ਇਨਟੂ देयर ਬੈਨੀਫਿਟ ਜਿੱਥੇ ਉਹ ਗਰੁੱਪ ਦੇ ਸਟੂਡ ਟੂ ਮੇਕ ਬਿਲੀਅਨਸ ਉਹਨਾਂ ਦੀ ਜਿਹੜੀ ਪ੍ਰੋਫਿਟ ਮਾਰਜਨ ਸੀਗੀ ਉਹ ਡੀਲਾਂ 'ਚ ਬਹੁਤ ਹਾਈ ਸੀਗੀ ਤੇ ਉਹ ਪੈਸੇ ਬਣਾਉਣ ਦੇ ਕਾਰਨ 'ਚ ਜਾਂ ਪੈਸੇ ਬਣਾਉਣ ਦੇ ਚੱਕਰਾਂ 'ਚ ਸ਼ਾਇਦ ਉਹ ਲੈਂਡ ਸਵਾਪਸ ਪਾਲਦੇ ਸੀਗੇ ਨਾਓ ਜਿਹੜਾ ਸਾਡਾ ਹਾਊਸਿੰਗ ਮਿਨਿਸਟਰ ਜਿਹੜਾ ਸਾਡੇ ਐਕਸ ਹਾਊਸਿੰਗ ਮਿਨਿਸਟਰ ਨੇ ਸਟੀਵ ਕਲਾਰਕ ਉਹਨਾਂ ਨੇ he's resigned under the apology or the explanation ਕਿ they ਸਾਡੀ ਸਰਕਾਰ ਇਸ ਹਾਊਸਿੰਗ ਘਾਟ ਨੂੰ ਉਹਨੂੰ ਸੁਲਝਾਉਣ ਦੀ ਕੋਸ਼ਿਸ਼ ਕਰ ਰਹੀ ਆ ਉੱਥੇ ਸਪਲਾਈ ਲਿਆਉਣ ਦੀ ਕੋਸ਼ਿਸ਼ ਕਰ ਰਹੀ ਆ ਸੋ ਉਹਨਾਂ ਦਾ ਇਹੀ ਕਹਿਣਾ ਆ ਬਟ ਫਿਰ ਵੀ ਉਹ ਰਿਜ਼ਾਈਨ ਕਰ ਚੁੱਕੇ ਆ ਕਿਉਂਕਿ ਸਾਡੇ ਜਿਹੜੇ ਇੰਟੈਗ੍ਰਿਟੀ ਕਮਿਸ਼ਨਰ ਸੀਗੇ ਜਾਂ ਆਡੀਟਰ ਜਨਰਲ ਆ ਉਹਨਾਂ ਨੇ ਰੈਪਰੀਮੈਂਡ ਕਰਨ ਲਈ ਰეკਮੈਂਡ ਕੀਤਾ ਸੀਗਾ ਸਟੀਵ ਕਲਾਰਕ ਨੂੰ ਸੋ ਇਹ ਜਦੋਂ ਗੱਲ ਪਬਲਿਕ 'ਚ ਆ ਜਾਂਦੀ ਹੈ ਇੱਥੇ ਸਪੈਸ਼ਲੀ ਸਾਡੇ ਸਰਕਾਰਾਂ 'ਚ ਇਨ ਕੈਨੇਡਾ ਇਹ ਬਹੁਤ ਵੱਡੀ ਗੱਲ ਹੁੰਦੀ ਆ ਥੋੜ੍ਹੀ ਸ਼ਰਮਿੰਦਾ ਹੋਣ ਵਾਲੀ ਗੱਲ ਹੁੰਦੀ ਹੈ ਪੋਲੀਟੀਕਲੀ ਸੋ ਜਿਹੜੀ ਸਾਡੀ ਸਰਕਾਰਾਂ ਹੁੰਦੀਆਂ ਜਨਰਲੀ ਦੇ ਡਿਮਾਂਡ ਅ ਰੈਜ਼ਿਗਨੇਸ਼ਨ ਫਰਮ ਦ ਮਿਨਿਸਟਰ ਰਿਸਪੋਂਸਿਬਲ ਕੁਝ ਸਮੇਂ ਪਹਿਲਾਂ ਤੱਕ ਤਾਂ ਮਿਸਟਰ ਪ੍ਰੀਮੀਅਰ ਫੋਰਡ ਜਿਹੜੇ ਨੇ ਉਹ ਪੂਰਾ ਉਹਨਾਂ ਨੂੰ ਆਪਣੀ ਸਪੋਰਟ ਦੇ ਰਹੇ ਸੀਗੇ ਤੇ ਅਚਾਨਕ ਇਹ ਜਿਹੜਾ ਸਾਰਾ ਮਾਮਲਾ ਆਇਆ ਇਹ ਵੀ ਸੁਣਨ ਦੇ ਵਿੱਚ ਆ ਰਿਹਾ ਕਿ ਬਿਲਡਰਸ ਨੂੰ ਜਿਨ੍ਹਾਂ ਦੇ ਨਾਲ ਸਵਾਪ ਕੀਤੀ ਗਈ ਆ ਉਹ ਜਿਹੜੀ ਜਗ੍ਹਾ ਹੈਗੀ ਆ ਉਹਦੇ ਲਈ ਘੱਟੋ ਘੱਟ 400% ਜਿਹੜਾ ਮੁਨਾਫਾ ਉਹਨਾਂ ਨੇ ਕਮਾਇਆ ਵਾ ਸੋ ਇਹਦੇ ਬਾਰੇ ਵਿੱਚ ਜਦੋਂ ਆਪਾਂ ਹਾਊਸਿੰਗ ਦੀ ਗੱਲ ਕਰਦੇ ਪਏ ਹਾਂ ਇੱਕ ਪਾਸੇ ਹਾਊਸਿੰਗ ਕ੍ਰਾਈਸਿਸ ਚੱਲਦੇ ਪਏ ਆ ਤੇ ਦੂਜੇ ਪਾਸੇ ਗਵਰਨਮੈਂਟ ਕਹਿ ਰਹੀ ਹੈ ਵੀ ਅਸੀਂ ਪੂਰੀ ਕੋਸ਼ਿਸ਼ਾਂ ਕਰ ਰਹੇ ਹਾਂ ਕਿ ਇਸ ਚੀਜ਼ ਨੂੰ ਥੋੜ੍ਹਾ ਜਿਹਾ ਓਵਰਕਮ ਕੀਤਾ ਜਾ ਸਕੇ ਪਰ ਗਵਰਨਮੈਂਟ ਦਾ ਇਹਦੇ ਵਿੱਚ ਕੀ ਰੋਲ ਹੁੰਦਾ ਜੇ ਮੈਂ ਤੁਹਾਡੇ ਤੋਂ ਇਸ ਚੀਜ਼ ਦੇ ਬਾਰੇ ਗੱਲਬਾਤ ਕਰਾਂ ਕਿ ਹਾਊਸਿੰਗ ਦੇ ਨਿਰਮਾਣ ਤੋਂ ਲੈ ਕੇ ਇਹਨੂੰ ਅਖੀਰ ਤੱਕ ਕੀ ਪ੍ਰੋਸੈਸ ਹੁੰਦਾ ਹੈ ਕਿਉਂਕਿ ਜੇ ਅਸੀਂ ਗੱਲ ਕਰੀਏ ਕੁਝ ਏਰੀਆਜ਼ ਦੇ ਵਿੱਚ ਜਿਹੜੀਆਂ ਘਰਾਂ ਦੀਆਂ ਕੀਮਤਾਂ ਅਸਮਾਨ ਨੂੰ ਛੂਹ ਰਹੀਆਂ ਨੇ ਕੁਝ ਏਰੀਆਜ਼ ਇਹੋ ਜਿਹੇ ਨੇ ਜਿੱਥੇ ਘਰਾਂ ਦੀਆਂ ਕੀਮਤਾਂ ਉੱਥੇ ਹੀ ਖੜੀਆਂ ਨੇ ਕਾਸਟ ਸਾਰਿਆਂ ਦੀ ਆਲਮੋਸਟ ਪ੍ਰੋਡਕਸ਼ਨ ਕਾਸਟ ਸੇਮ ਹੁੰਦੀ ਆ ਫਿਰ ਇੰਨਾ ਜ਼ਿਆਦਾ ਗੈਪ ਕਿਉਂ ਸੋ ਸਰਕਾਰ ਦਾ ਰੋਲ ਸ਼ੁਰੂ ਹੁੰਦਾ ਹੈ ਪ੍ਰੋਵਿੰਸ਼ੀਅਲ ਪਲਾਨ ਦੇ ਵਿੱਚ ਸੋ ਜਿਹੜੀ ਸਾਡੀ ਪ੍ਰੋਵਿੰਸ਼ੀਅਲ ਸਰਕਾਰ ਹੁੰਦੀ ਹੈ ਉਹ ਪ੍ਰੋਵਿੰਸ਼ੀਅਲ ਪਲਾਨ ਬਣਾਉਂਦੀ ਆ ਜਿਹਦੇ ਤਹਿਤ ਡਿਵੈਲਪਮੈਂਟ ਪੂਰੇ ਪ੍ਰੋਵਿੰਸ 'ਚ ਉਹ ਸੈੱਟ ਕੀਤੀ ਜਾਂਦੀ ਹੈ ਸਪੈਸ਼ਲੀ ਡੈਂਸਿਟੀ ਕਿ ਇੱਥੇ ਸਾਡੀ ਡੈਂਸਿਟੀ ਇੰਨੀ ਹੋਣੀ ਚਾਹੀਦੀ ਆ ਆਬਾਦੀ ਇੰਨੀ ਹੋਣੀ ਚਾਹੀਦੀ ਆ ਸੋ ਉਹ ਸਾਰਾ ਕੁਝ ਪ੍ਰੋਵਿੰਸ਼ੀਅਲ ਪਲਾਨ ਦੇ ਤਹਿਤ ਡਿਸਾਈਡ ਕੀਤਾ ਜਾਂਦਾ ਆ ਨਾਓ ਪ੍ਰੋਵਿੰਸ਼ੀਅਲ ਪਲਾਨ ਫਿਰ ਇੰਪਲੀਮੈਂਟ ਕੀਤਾ ਜਾਂਦਾ ਮਿਊਨਿਸਪੈਲਿਟੀਜ਼ 'ਚ ਰਾਈਟ ਫਰਮ ਦ ਮਿਊਨਿਸਪਲ ਉੱਥੇ ਮਿਊਨਿਸਪਲ ਸਰਕਾਰਾਂ ਦੇ ਥਰੂ ਨਾਓ ਜੇ ਉਹਦੇ 'ਚ ਕੋਈ ਅਸੀਂ ਚੇਂਜ ਲਿਆਉਣੀ ਆ ਰਾਈਟ ਐਜ਼ ਪ੍ਰਾਈਵੇਟ ਸਿਟੀਜ਼ਨਸ ਜਿੱਦਾਂ ਇੱਥੇ ਲੋਕੀ ਕਰਨ ਦੀ ਕੋਸ਼ਿਸ਼ ਕਰ ਰਹੇ ਆ ਡਿਵੈਲਪਰਸ ਕਰਨ ਦੀ ਕੋਸ਼ਿਸ਼ ਕਰ ਰਹੇ ਆ ਐਨੀ ਅਦਰ ਬਿਗ ਇੰਟਰਸਟ ਗਰੁੱਪਸ ਉਹ ਫਿਰ ਚੇਂਜ ਜਨਰਲੀ ਇਟ ਵਾਜ਼ ਡਨ ਥਰੂ ਦੀ OMB ਜਿਹੜੀ ਓਨਟਾਰੀਓ ਮਿਊਨਿਸਪਲ ਬੋਰਡ ਆ ਜਾਂ ਹੁਣ ਉਹਦਾ ਨਾਮ LPAT ਕਰ ਚੁੱਕੇ ਆ ਉਹਦੇ ਥਰੂ ਕੀਤੀ ਜਾਂਦੀ ਹੁੰਦੀ ਸੀਗੀ ਯੂ ਹੈਡ ਲੋਇਰਸ ਵੱਡੇ ਵਕੀਲ ਜਾਂ ਵੱਡੇ ਵਕੀਲਾਂ ਦੇ ਗਰੁੱਪ ਖੜੇ ਕਰ ਦਿੰਦੇ ਸੀਗੇ ਡਿਵੈਲਪਰ ਐਂਡ ਉਹ ਚੇਂਜ ਲਿਆ ਦਿੰਦੇ ਸੀਗੇ ਨਾਓ ਉਹ ਪ੍ਰੋਸੈਸ ਇਹ ਸਰਕਾਰ ਤੇ ਆਰੋਪ ਇਹ ਹੈਗੇ ਆ ਕਿ ਜਦੋਂ ਇਹ ਇਹਨਾਂ ਨੇ ਸਰਕਾਰ ਬਣਾਈ when they came into power ਇਹਨਾਂ ਨੇ they tried to bring legislation it was called the Open for Business Act ਜਿਹਦੇ ਤਹਿਤ ਇਹ OMB ਨੂੰ ਹੋਰ ਵੀ ਉਹਦੀ ਪ੍ਰੋਸੈਸ ਹੋਰ ਵੀ ਸੌਖੀ ਕਰ ਦਿੰਦੇ ਫॉर ਡਿਵੈਲਪਰਸ ਸੋ ਉਹ ਗ੍ਰੀਨ ਬੈਲਟ ਤੇ ਪਾਰਸਲ ਚੇਂਜ ਕਰ ਸਕਦੇ ਫॉर rezoning them for their own purposes or for other development purposes
ਸੋ ਉਹ ਚੀਜ਼ਾਂ ਅਗੇਨ ਸਾਡੇ ਜਿਹੜੇ ਵਾਤਾਵਰਨ ਵਾਲੇ ਗਰੁੱਪ ਆ ਇਨਵਾਇਰਮੈਂਟਲਿਸਟ ਗਰੁੱਪਸ ਆ ਉਹਨਾਂ ਨੂੰ ਉਹ ਗੱਲ ਆਬਵੀਅਸਲੀ ਠੀਕ ਨਹੀਂ ਬੈਠੀ ਸੋ ਦੇ ਫਾਰ ਅਗੇਂਸਟ ਇਟ ਵੈਰੀ ਹਾਰਡ ਐਂਡ ਉਸ ਵੇਲੇ ਸਾਡੀ ਕੰਸਰਵੇਟਿਵ ਸਰਕਾਰ ਨੇ ਉਸ ਗੱਲ ਨੂੰ ਪਿੱਛੇ ਲੈ ਲਿਆ ਸੀਗਾ ਉਸ ਬਿੱਲ ਨੂੰ ਡਿਮੋਲਿਸ਼ ਕਰਤਾ ਸੀਗਾ ਤੇ ਗਾਟ ਰਿਡ ਆਫ ਇਟ ਨਾਓ ਫਿਰ ਵੀ ਇਹ ਆਰੋਪ being in bed with the developers ਉਹਨਾਂ ਦੇ ਨਾਲ ਇੱਕ ਗਲਤ arrangement ਥੋੜੀ almost I don't want to use the word corrupt but where there's smoke sometimes there's fire and ਜਿਹੜੀ ਲੋਕਾਂ ਨੂੰ ਜਿਹੜੀ ਸਾਡੀ ਆਵਾਮ ਆ just the smell of it just the scent of that is always bad and especially for election time it's really bad so ਜਿਹੜੀ ਅਗੇਨ ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਜਿਹੜੀ ਸਾਡੀ ਕਾਸਟ ਆ ਪਰ ਯੂਨਿਟ ਫॉर ਬਿਲਡਿੰਗ ਜਨਰਲੀ ਉਹ ਸੇਮ ਰਹੀ ਆ ਮੇਬੀ ਇਨਫਲੇਸ਼ਨ ਵੇਲੇ ਵਾਧੀ ਹੋਣੀ ਆ ਬਟ ਜਿਹੜੀ ਸਾਡੇ ਹਾਊਸਿੰਗ ਬਬਲ ਆ ਉਹਦੇ ਕਰਕੇ ਪਰ ਯੂਨਿਟ ਸੇਲ ਹਾਊਸਿੰਗ ਦੀ ਉਹ ਬਹੁਤ ਹਾਈ ਆ ਐਂਡ ਉਹ ਡਿਫਰੈਂਸ ਉਹ 'ਚ ਸਭ ਤੋਂ ਵੱਧ ਗੇਨ ਕਰਨ ਵਾਲਾ ਸਿਰਫ ਬਿਲਡਰ ਸੀਗਾ ਡਿਵੈਲਪਰ ਸੀਗੇ ਰਾਈਟ ਕਿਉਂਕਿ ਉਹਨਾਂ ਦੀ ਪਰ ਯੂਨਿਟ profit margin ਸਿਰਫ ਵਧੀ ਆ ਇਸ ਅਰੇਂਜਮੈਂਟ 'ਚ ਰਾਈਟ ਸੋ ਮੈਨੀ ਲੋਕ ਇਹ ਵੀ ਆਰੋਪ ਲਗਾਉਂਦੇ ਆ ਕਿ ਉਹਨਾਂ ਨੇ maybe they've been in an arrangement with the government for many years right ਕਿ ਉਹ ਕਿਤੇ ਸਾਡੀ ਸਰਕਾਰ ਨਾਲ ਕਿਤੇ ਪਿਛਲੀ ਕੋਈ ਸਮਝੌਤਾ ਬਣਾ ਕੇ ਨਹੀਂ ਬੈਠੇ ਕਿ maybe they're controlling supply ਨੂੰ ਕਿਤੇ ਕੰਟਰੋਲ ਨਹੀਂ ਕਰ ਰਹੇ ਉਹ ਸੋ ਇਹ ਗੱਲਾਂ ਅਗੇਨ ਇਹ ਸਾਰੀਆਂ ਸਾਡੀ ਸਰਕਾਰ ਨੂੰ ਫੋਰਡ ਸਾਹਿਬ ਨੂੰ ਹੁਣ ਐਡਰੈਸ ਕਰਨੀਆਂ ਪੈਣੀਆਂ ਕਿਉਂਕਿ ਇੱਕ ਇਨਸੀਡੈਂਟ ਨਹੀਂ ਰਿਹਾ ਇਹ ਬਾਰ-ਬਾਰ ਹੋ ਰਿਹਾ ਕੀ ਕੈਨੇਡਾ ਵਿੱਚ ਜੇ ਮੈਂ ਤੁਹਾਨੂੰ ਇੱਕ ਸਿੱਧੇ ਸ਼ਬਦਾਂ ਵਿੱਚ ਪੁੱਛਾਂ ਕਿ ਵਾਕਈ ਘਰਾਂ ਦੀ ਕਿੱਲਤ ਹੈ ਜਾਂ ਇਹ ਕਿੱਲਤ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸੇ ਨੂੰ ਫਾਇਦਾ ਪਹੁੰਚਾਉਣ ਲਈ ਵੈਲ ਆਈ ਵੁੱਡ ਸੇ ਡੈਫੀਨਿਟਲੀ ਘਾਟ ਹੈਗੀ ਆ ਦੇਖੋ ਅਸੀਂ ਕਰੋੜੋ ਘਰ ਪਿੱਛੇ ਆ ਜਿੱਥੇ ਸਾਡੀ ਪੋਪੂਲੇਸ਼ਨ ਆ ਅਸੀਂ ਹਰ ਸਾਲ ਬਹੁਤ ਲੋਕ ਮੰਗਾਉਂਦੇ ਆ ਇਸ ਦੇਸ਼ 'ਚ ਐਂਡ ਵੀ ਹੈਵ ਟੂ ਹੈਵ ਐਡਿਕੁਏਟ ਹਾਊਸਿੰਗ ਫॉर them ਜੇ ਸਾਡੇ ਕੋਲ ਉਹਨਾਂ ਲਈ ਰਹਿਣ ਦੀ ਜਗ੍ਹਾ ਨਹੀਂ ਹੈਗੀ ਦੈਨ ਬਾਕੀ ਸਾਰਾ ਇਨਫਰਾਸਟ੍ਰਕਚਰ ਹੌਲੀ ਹੌਲੀ ਫੇਲ ਹੁੰਦਾ ਰਹਿੰਦਾ ਆ ਅਗੇਨ ਇਟਸ ਬਹੁਤ ਹੀ many problems ਨੂੰ ਹੋਰ prolong ਕਰਦਾ ਹੈ ਉਹਨਾਂ ਨੂੰ aggravate ਕਰਦਾ ਹੈ so again it's something we need to address very quickly and ਸਰਕਾਰ ਵੱਲੋਂ main thing ਇਹੀ ਹੋਣਾ ਚਾਹੀਦਾ ਕਿ ਉਹ red tape ਘਟਾਉਣ ਤੇ development ਨੂੰ ਜਿੰਨਾ ਵੀ ਜ਼ਿਆਦਾ facilitate ਕਰ ਸਕਦੇ ਉਹਨੂੰ ਕਰਨ ਜਦੋਂ ਤੁਸੀਂ ਗੱਲ ਕਰਦੇ ਹੋ ਕਿ ਹੈਗੀ ਹੈ ਘਰਾਂ ਦੀ ਕਿੱਲਤ ਤੇ ਗਵਰਨਮੈਂਟ ਦਾ ਕੰਮ ਹੁੰਦਾ ਹੈ ਕਿ ਇਸ ਚੀਜ਼ ਨੂੰ ਦੇਖਣਾ ਕਰਨਾ ਇਹ ਵੀ ਕਿਹਾ ਜਾਂਦਾ ਕਿ ਕੈਨੇਡਾ ਵਿੱਚ ਰੈਡ ਟੇਪ ਸਿਸਟਮ ਬਹੁਤ ਜ਼ਿਆਦਾ ਹੈਗਾ ਆ ਕਿ ਇਸ ਨੂੰ ਕੰਟਰੋਲ ਕਰਨਾ ਗਵਰਨਮੈਂਟ ਦੇ ਵੱਸ ਵਿੱਚ ਹੈ ਜਾਂ ਨਹੀਂ ਆਈ ਵੁੱਡ ਸੇ ਡੈਫੀਨਿਟਲੀ ਹੈ ਦੇਖੋ ਸਾਡੀ ਜਿਹੜੀ ਸਰਕਾਰ ਆ ਮੈਨੀ ਆਫ ਥੀਸ ਰੂਲਸ ਜਿਹੜੀ ਡਿਵੈਲਪਮੈਂਟ ਤੇ ਹੈਗੀਆਂ ਬਹੁਤ ਅਰਸੇ ਤੋਂ ਚਲੀਆਂ ਆ ਰਹੀਆਂ ਆ ਫਰਮ ਟਾਈਮਸ ਦੈਟ ਵਰ ਮਚ ਡਿਫਰੈਂਟ ਤੇ ਹੁਣ ਇੱਕ ਡਿਜੀਟਲ ਸਮਾਂ ਆ ਅਸੀਂ ਬਹੁਤ ਕੁਝ ਚੇਂਜ ਕਰ ਚੁੱਕੇ ਹਾਂ in our private sector in terms of construction techniques and building and so ਸਰਕਾਰ ਕੋ definitely ਇੱਕ ਮੌਕਾ ਹੈਗਾ ਹੈ ਹੁਣ ਦੇਖੋ ਲੋਕਾਂ 'ਚ ਡਿਮਾਂਡ ਆ ਕਿ ਤੁਸੀਂ ਬਦਲਾਵ ਲਿਆਓ so ਇਹ ਬਹੁਤ ਵਧੀਆ ਮੌਕਾ ਆ ਫਿਰ ਸਰਕਾਰ ਲਈ to reduce the red tape to reduce some of the restrictions ਜਿਹੜੇ ਸਾਡੇ ਡਿਵੈਲਪਰਸ ਨੂੰ ਬਹੁਤ ਟਰਬਲ ਕਰਦੇ ਆ but again ਇੱਕ clean fashion 'ਚ ਇੱਕ not in a sense not in a way that obviously is unethical ਜਿਹੜਾ ਹੁਣ ਦੇਖਿਆ ਗਿਆ ਆ in recent conduct ਤੁਸੀਂ ਜਿਵੇਂ ਅਨਐਥੀਕਲ ਦੀ ਗੱਲ ਕਰਦੇ ਹੋ ਇਹ ਵੀ ਕਿਹਾ ਜਾਂਦਾ ਕਹਿੰਦੇ ਕਿ ਹੁਣ ਜਿਵੇਂ ਸਾਰਿਆਂ ਨੂੰ ਕਿ ਇਹ ਕਿਹਾ ਜਾ ਰਿਹਾ ਸਪੈਸ਼ਲੀ ਜਿਵੇਂ ਬ੍ਰੈਂਪਟਨ ਦੀ ਐਗਜ਼ਾਮਪਲ ਦਵਾਂ ਕਿ ਇਸ ਵਕਤ ਸਾਡੀ ਮਿਊਨਿਸਪਲ ਦੇ ਕੋਲੇ ਬੇਸਮੈਂਟਸ ਤੇ ਪਰਮਿਟਸ ਦੇ ਲਈ ਜ਼ਿਆਦਾ ਐਪਲੀਕੇਸ਼ਨਸ ਪਹੁੰਚੀਆਂ ਹੋਈਆਂ ਨੇ ਐਸ ਕੰਪੇਅਰ ਟੂ ਕਿਸੇ ਨਵੀਂ ਬਿਲਡਿੰਗ ਦੇ ਪ੍ਰੋਡਕਸ਼ਨ ਨੂੰ ਲੈ ਕੇ ਉਹਦੇ ਨਿਰਮਾਣ ਨੂੰ ਲੈ ਕੇ ਸੋ ਇਹਦੇ ਵਿੱਚ ਆਪਾਂ ਕਿਹਦਾ ਰੋਲ ਮੰਨ ਸਕਦੇ ਹਾਂ ਕਿਉਂਕਿ ਗਵਰਨਮੈਂਟ ਵੀ ਇਸ ਵਕਤ ਇਹੀ ਹੈ ਕਿ ਸਿਟੀ ਨੂੰ ਡੈਂਸ ਕਰੀ ਚੱਲੋ ਹੋਰ ਜ਼ਿਆਦਾ ਤੁਸੀਂ ਥਰਡ ਯੂਨਿਟ ਦੀ ਪਰਮਿਸ਼ਨ ਦੇ ਰਹੇ ਹੋ ਤੁਸੀਂ ਸਭ ਕੁਝ ਕਰ ਰਹੇ ਹੋ ਤੁਸੀਂ GTA ਨੂੰ ਨਿਊਯਾਰਕ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ ਫਿਰ ਕੀ ਅਸੀਂ ਆਪਣੇ ਲੋਕਾਂ ਨੂੰ ਜਾਂ ਉੱਥੇ ਰਹਿਣ ਵਾਲੇ ਲੋਕਾਂ ਨੂੰ ਉਹ ਵਾਲੀਆਂ ਫੈਸਿਲਿਟੀਜ਼ ਅਸੀਂ ਦੇ ਸਕਦੇ ਹਾਂ ਸਿਟੀ ਡੈਂਸ ਹੋਏਗੀ ਸਿਟੀ ਦੀਆਂ ਸਰਵਿਸਿਜ਼ ਦੇ ਉੱਤੇ ਵੀ ਬੋਝ ਪਏਗਾ ਬੱਸਸ ਇਸ ਵਕਤ ਸਾਡੀਆਂ ਓਵਰ ਕਰਾਊਡਡ ਹੈਗੀਆਂ ਨੇ ਸਾਡੇ ਕੋਲੇ ਜਿੱਥੇ ਮਰਜ਼ੀ ਚਲ ਜਾਓ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਸੋ ਇਹਦੇ ਵਿੱਚ ਕੌਣ ਜ਼ਿੰਮੇਦਾਰ ਤੁਹਾਨੂੰ ਲੱਗਦਾ ਹੈਗਾ ਕਿਉਂਕਿ ਬਹੁਤ ਸਾਰੇ ਆਊਟਰ ਏਰੀਆਜ਼ ਦੀ ਗੱਲ ਕੀਤੀ ਜਾਵੇ ਜਿੱਥੇ ਡਿਵੈਲਪਮੈਂਟ ਹੋ ਸਕਦੀ ਆ ਉੱਥੇ ਧਿਆਨ ਕਿਉਂ ਨਹੀਂ ਦਿੱਤਾ ਜਾ ਰਿਹਾ
Well, again, इस चीज़ 'च भी आरोप कई लगाए जाते हैं म्यूनिसिपल सरकार ते भी एंड प्रोविंशियल सरकार ते काफ़ी समय तो ये कहा जाता है कि ब्रैम्पटन की जिहड़ी प्लानिंग सीगी वो सही तरीके नाल कीती ही नहीं गई साडी जे तुसीं देखो वी डोंट रियली हैव a downtown core ਜਿਹੜਾ ਕੱਲ ਨੂੰ ਕਿਸੇ ਟੋਰਾਂਟੋ ਵਰਗੇ ਕੋਰ ਟੋਰਾਂਟੋ ਵਰਗਾ ਕੋਈ ਕੋਰ ਬਣ ਸਕਦਾ ਹੈ ਰਾਈਟ ਅਸੀਂ ਸਿਰਫ ਸਬ ਡਿਵੀਜ਼ਨਸ ਤੇ ਪਲਾਜ਼ੇ ਆ ਰਾਈਟ ਬ੍ਰੈਂਪਟਨ ਇੱਕ ਸਲੀਪਿੰਗ ਕਮਿਊਨਿਟੀ ਆ ਇੱਕ ਬੈਡਰੂਮ ਕਮਿਊਨਿਟੀ ਆ ਐਂਡ ਆਰੋਪ ਮੇਨਲੀ ਇਹ ਲਗਾਇਆ ਜਾਂਦਾ ਹੈ ਕਿ ਸਾਡੇ ਜਿਹੜੇ ਪ੍ਰੋਵਿੰਸ਼ੀਅਲ ਸਰਕਾਰ ਸੀਗੇ ਜਾਂ ਮਿਊਨਿਸਪਲ ਸਰਕਾਰ ਸੀਗੇ ਪਹਿਲਾਂ ਦੇ ਉਹਨਾਂ ਨੂੰ when they saw a big immigrant community ਕਿ ਇੱਥੇ let's say ਜ਼ਿਆਦਾਤਰ ਸਾਊਥ ਏਸ਼ੀਅਨਸ ਆ ਇਹਨਾਂ ਨੇ ਪਲੈਨਿੰਗ ਬਾਰੇ ਜ਼ਿਆਦਾ ਕੁਝ ਕਹਿਣਾ ਨਹੀਂ ਜਾਂ ਇਹਨਾਂ ਨੇ ਮਿਊਨਿਸਪਲ ਸਰਕਾਰ 'ਚ ਜ਼ਿਆਦਾ ਕੋਈ ਆਪਣੀ ਟੰਗ ਅੜਾਉਣੀ ਨਹੀਂ right so that played a big role I would say ਮੈਂ ਤਾਂ ਕਹਿਣਾ ਨਹੀਂ ਚਾਹੁੰਦਾ ਕਿ we were viewed as second class citizens but ਜੇ ਸਾਡੇ ਸ਼ਹਿਰ ਦੀ ਪਲੈਨਿੰਗ ਦੇਖੋ ਤਾਂ ਇੱਦਾਂ ਲੱਗਦਾ ਆ ਰਾਈਟ ਮਿਸਿਸਾਗਾ ਜਿਹੜਾ ਥੋੜਾ ਹੋਰ ਡਾਈਵਰਸ ਆ ਬ੍ਰੈਂਪਟਨ ਨਾਲੋਂ ਉੱਥੇ ਦੇਖੋ ਪਲੈਨਿੰਗ the Hazel McCallion government for the last 20 years they did a very good job right ਭਾਵੇਂ ਉਹ ਟੋਰਾਂਟੋ ਦੇ ਨਾਲ ਆ ਪਰ ਉਹਨਾਂ ਨੇ ਆਪਣਾ ਇੱਕ ਫਾਈਨੈਂਸ਼ੀਅਲ ਬੇਸ ਬਣਾਇਆ ਆ around a certain area and ਉਹਦੇ ਬਾਹਰ ਇੱਕ ਇੰਡਸਟਰੀਅਲ ਏਰੀਆ and they're growing they have residential area and things like that so Brampton ਦੀ ਥੋੜੀ planning I would say it's been poorly planned so ਉਹਦਾ consequences ਅਸੀਂ ਭੁਗਤ ਰਹੇ ਹਾਂ really so hauly we can make changes to that ਸਾਨੂੰ maybe housing ਥੋੜੀ vertical ਬਣਾਉਣੀ ਚਾਹੀਦੀ ਆ not spread out not all homes maybe ਸਾਨੂੰ industry ਤੇ ਜ਼ਿਆਦਾ focus ਕਰਨਾ ਚਾਹੀਦਾ ਆ maybe ਸਾਨੂੰ commercial sectors not only plazas but proper commercial sectors financial sector ਉਹ ਤੇ ਕੰਮ ਕਰਨਾ ਚਾਹੀਦਾ ਆ again municipal ਜਿਹੜੀ ਸਰਕਾਰ ਆ ਉਹਨਾਂ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਇਹਦੇ 'ਚ and unfortunately ਹਾਲੇ we're not at the level ਕਿ ਸਾਡੀ ਮਿਊਨਿਸਪਲ ਸਰਕਾਰਾਂ 'ਚ ਵੀ ਉਹ ਆਡਿਟਰ ਜਨਰਲ ਵਰਗੇ ਜਾਂ ਇੰਟੈਗ੍ਰਿਟੀ ਕਮਿਸ਼ਨਰ ਵਰਗੇ ਰੋਲਸ ਕੋਈ ਫਿਲ ਕਰ ਰਿਹਾ ਆ ਜਿਹੜਾ ਮਿਊਨਿਸਪਲ ਸਰਕਾਰਾਂ ਨੂੰ ਦੇਖ ਰਿਹਾ ਕਿਉਂਕਿ honestly ਸਾਡੀ ਮਿਊਨਿਸਪਲ ਸਰਕਾਰਾਂ 'ਚ ਵਿੱਚ ਹੀ ਸਭ ਤੋਂ ਵੱਡਾ ਘਪਲਾ ਆ that is where the most of the corruption exists ਕਿਉਂਕਿ ਇੱਥੇ oversight ਸਭ ਤੋਂ ਘੱਟ ਆ right so as long as we can bring oversight to that level of government as well ਕਿਉਂਕਿ federal level ਤੇ ਹੈਗੀ ਆ provincial level ਤੇ ਵੀ ਹੈਗੀ ਜਿੱਦਾਂ ਆਪਾਂ ਦੇਖ ਰਹੇ ਹਾਂ ਹੁਣ ਕਿ ਉਹ oversight ਦਾ ਕੀ ਨਤੀਜਾ ਹੁੰਦਾ ਆ ਆਪਾਂ ਲੋਕਾਂ ਦੀਆਂ ਗਲਤੀਆਂ ਫੜ ਲੈਂਦੇ ਆ ਉੱਥੇ ਸੁਧਾਰ ਲਿਆ ਲੈਂਦੇ ਆ ਜਾਂ ਉੱਥੇ ਐਟਲੀਸਟ ਡਿਟਰੈਂਸ ਵੀ ਪੈਦਾ ਕਰ ਦਿੰਦੇ ਆ ਤਾਂ ਕਿ ਅਗਲਾ ਕੋਈ ਮਿਨਿਸਟਰ ਉਹ ਚੀਜ਼ ਨਾ ਕਰੇ ਹੋਪਫੁਲੀ ਰਾਈਟ ਸੋ ਮਿਊਨਿਸਪਲ ਲੈਵਲ ਤੇ ਇਹ ਚੀਜ਼ ਨਹੀਂ ਹੈਗੀ ਤੇ ਉਹਦਾ ਘਾਟਾ ਸਾਡੀ ਕਮਿਊਨਿਟੀ ਡੈਫੀਨਿਟਲੀ ਫੇਸ ਕਰਦੀ ਹੈ the hope is ਕਿ ਜਿੱਦਾਂ ਸਾਡੀ ਕਮਿਊਨਿਟੀ ਵਧੀ ਹੈ ਇੱਥੇ ਬ੍ਰੈਂਪਟਨ ਉੱਦਾਂ ਹੀ ਸਾਡੀ ਮਿਊਨਿਸਪਲ ਲੈਵਲ ਤੇ ਵੀ ਉਨੀ representation ਹੋਊਗੀ ਹੌਲੀ and hopefully oversight ਵੀ ਆਊਗੀ ਗਵਰਨਮੈਂਟ ਦੀਆਂ ਪਾਲਿਸੀਜ਼ ਤੁਸੀਂ ਇਸ ਲਈ ਕਿੰਨੀਆਂ ਜ਼ਿੰਮੇਦਾਰ ਮੰਨਦੇ ਹੋ ਕਿਉਂਕਿ ਸਮੇਂ ਤੇ ਕਾਫੀ ਲੰਬੇ ਸਮੇਂ ਤੋਂ ਜਦੋਂ ਤਾਂ ਮੈਂ ਵਿਚਰ ਰਹੀ ਹਾਂ ਕੈਨੇਡਾ ਵਿੱਚ ਉਸ ਸਮੇਂ ਤੋਂ ਮੈਂ ਸੁਣਦੀ ਆ ਰਹੀ ਹਾਂ ਕਿ ਵੀ ਇੱਥੇ ਘਰਾਂ ਦੀ ਕਿੱਲਤ ਹੈਗੀ ਆ ਹਾਊਸਿੰਗ ਕ੍ਰਾਈਸਿਸ ਚੱਲ ਰਿਹਾ ਕਦੇ ਕਿਸੇ ਟਾਈਮ ਦੇ ਵਿੱਚ ਇੱਥੇ ਫੋਰਨ ਬਾਇਰਸ ਨੂੰ ਜਿਹੜਾ ਆ ਉਹਨਾਂ ਨੂੰ ਜ਼ਿੰਮੇਦਾਰ ਠਹਿਰਾ ਦਿੱਤਾ ਜਾਂਦਾ ਕਦੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਜ਼ਿੰਮੇਦਾਰ ਠਹਿਰਾ ਦਿੱਤਾ ਜਾਂਦਾ ਕਦੇ ਕਹਿੰਦੇ ਇਮੀਗ੍ਰੇਸ਼ਨ ਕਰਕੇ ਹੋ ਰਹੀ ਹੈ ਪਰ ਐਕਚੁਅਲ ਜੇ ਇਸ ਦੀ ਮੈਂ ਗੱਲ ਕਰਾਂ ਤਾਂ ਕਿਹਦੇ ਕਰਕੇ ਜਿਹੜੀ ਆ ਹਾਊਸਿੰਗ ਕ੍ਰਾਈਸਿਸ ਵੱਧ ਰਹੇ ਨੇ ਕਿਹੜੇ ਲੈਵਲ ਆਫ ਗਵਰਨਮੈਂਟ ਜਿਹੜੀ ਆ ਇਹਦੇ ਲਈ ਸਭ ਤੋਂ ਜ਼ਿਆਦਾ ਜ਼ਿੰਮੇਦਾਰ ਹੋ ਸਕਦੀ ਹੈ ਫੈਡਰਲ ਪ੍ਰੋਵਿੰਸ਼ੀਅਲ ਜਾਂ ਫਿਰ ਮਿਊਨਿਸਿਪਲ ਸੋ ਤੁਹਾਡੀ ਪਹਿਲੀ ਗੱਲ ਬਿਲਕੁਲ ਸਹੀ ਹੈ ਦੇਖੋ ਇਲੈਕਸ਼ਨ ਵੇਲੇ ਬਹੁਤ ਸਾਰੀਆਂ ਸਰਕਾਰਾਂ ਇਹ ਬਹੁਤ ਪੁਰਾਣਾ ਇੱਕ ਖੇਲ ਹੈ ਪੋਲੀਟੀਕਲ ਕਿ ਤੁਸੀਂ ਕਿਸੇ ਚੀਜ਼ ਨੂੰ ਸਕੇਪਗੋਟ ਕਰ ਦਿਓ ਇਸੇ ਚੀਜ਼ ਨੂੰ ਜ਼ਿੰਮੇਦਾਰ ਠਹਿਰਾ ਦਿਓ ਇੱਕ ਵੱਡੇ ਪ੍ਰੋਬਲਮ ਲਈ ਰਾਈਟ ਸੋ ਯੂ ਮੇਕ one entity one group or one thing responsible for the flaws in your society or some issue in your society then ਉਹਦੇ 'ਚ ਤੁਸੀਂ ਮਾੜਾ ਜਿਹਾ ਸੁਧਾਰ ਲਿਆ ਐਂਡ ਤੁਸੀਂ ਉਸ ਇਲੈਕਸ਼ਨ 'ਚ ਕਹਿਣ ਵਾਲੇ ਬਣ ਗਏ ਕਿ ਹਾਂ ਅਸੀਂ ਉਸ ਚੀਜ਼ ਬਾਰੇ ਕੁਝ ਕਰ ਰਹੇ ਹਾਂ ਸੋ ਫੋਰਨ ਬਾਇਰਸ ਵਾਲਾ ਟੈਕਸ ਜਾਂ anything some of those other housing control measures maybe they'll stop foreign buyers but ਉਹ ਇੱਥੇ ਹੋਰ ਘਰ ਨਹੀਂ ਪੈਦਾ ਕਰ ਰਹੇ ਰਾਈਟ ਉਹ ਪਾਲਿਸੀਜ਼ ਇੱਥੇ ਹੋਰ ਘਰ ਨਹੀਂ ਬਣਾ ਰਹੀਆਂ the problem is ਕਿ ਸਾਨੂੰ ਘਰਾਂ ਦੀ ਘਾਟ ਆ so really we need to allow developers to develop right ਉਹਨਾਂ ਲਈ ਸਹੀ incentive ਹੋਣੇ ਚਾਹੀਦੇ ਆ to develop and open parcels not open parcels of land but open up more of Ontario now ਮੈਂ ਮੰਨਦਾ ਹਾਂ ਕਿ ਜਿਹੜੇ ਡਿਵੈਲਪਰਸ ਆ ਮੇਬੀ ਉਹ ਗ੍ਰੀਨ ਬੈਲਟ ਦੇ ਪਾਰਸਲਸ ਨੂੰ ਇਸ ਲਈ ਭਾਲਦੇ ਆ ਕਿਉਂਕਿ ਉੱਥੇ ਉਹਨਾਂ ਦੀ ਪ੍ਰੋਫਿਟ ਮਾਰਜਨ ਸਭ ਤੋਂ ਜ਼ਿਆਦਾ ਹੈ ਮੇਬੀ ਬਿਕਾਜ਼ ਦ ਗ੍ਰੀਨ ਬੈਲਟ ਪਾਰਸਲਸ border other lucrative parcels of land but
ਜੇ ਉਹਨਾਂ ਦੀ ਡਿਵੈਲਪਮੈਂਟ ਕਾਸਟ ਘਟਾਈ ਜਾਵੇ ਐਂਡ they're given other financial incentives to develop in other cities then ਉਹ ਚੀਜ਼ ਵੀ ਉਸ ਚੀਜ਼ 'ਚ ਵੀ ਆਪਾਂ ਸੁਧਾਰ ਲਿਆ ਸਕਦੇ ਹਾਂ ਸੋ Ontario 'ਚ ਬਹੁਤ ਜਗ੍ਹਾ ਹੈਗੀ ਆ ਬਹੁਤ ਡਿਵੈਲਪਮੈਂਟ ਹਾਲੇ ਬਾਕੀ ਅਸੀਂ ਕਰ ਸਕਦੇ ਹਾਂ ਬਿਨਾਂ ਗ੍ਰੀਨ ਬੈਲਟ ਨੂੰ ਖੋਲ੍ਹੇ ਐਂਡ ਸਰਕਾਰ ਦੀ ਜ਼ਿੰਮੇਵਾਰੀ ਇਹੀ ਆ ਕਿ to get creative and to give the developers the right incentives to develop ਥੋੜਾ ਜਿਹਾ ਇਹਦੇ ਵਿੱਚ ਜਿਵੇਂ ਗਵਰਨਮੈਂਟ ਦੀਆਂ ਪਾਲਿਸੀਜ਼ ਦੇ ਬਾਰੇ ਵਿੱਚ ਜਾਣਨਾ ਚਾਹਾਂ ਤੁਸੀਂ ਇਹਨਾਂ ਪਾਲਿਸੀਜ਼ ਨੂੰ ਕਿਵੇਂ ਦੇਖਦੇ ਹੋ ਕਿਉਂਕਿ ਇੱਕ ਇਹ ਜਿਹਾ ਪਰਸਨ ਹੈ ਜਿਹੜਾ ਕਿ 10-10 ਘਰ ਜਿਹੜਾ ਓਨ ਕਰ ਰਿਹਾ ਵਾ ਤੇ ਇੱਕ ਇਹ ਜਿਹਾ ਪਰਸਨ ਹੈ ਜਿਹੜਾ ਫਸਟ ਟਾਈਮ ਮਾਰਕੀਟ ਵਿੱਚ ਐਂਟਰ ਕਰਨ ਦੀ ਕੋਸ਼ਿਸ਼ ਕਰ ਰਿਹਾ ਪਰ ਉਹਨੂੰ ਐਂਟਰੈਂਸ ਹੀ ਨਹੀਂ ਮਿਲ ਪਾ ਰਹੀ ਕਿਉਂਕਿ ਜਿਸ ਤਰੀਕੇ ਨਾਲ ਇਸ ਵਕਤ ਘਰਾਂ ਦੀਆਂ ਕੀਮਤਾਂ ਬਣ ਰਹੀਆਂ ਨੇ ਹੁਣ ਜਿਸ ਨੇ ਆਪਣਾ 10ਵਾਂ ਘਰ ਖਰੀਦਣਾ ਉਹਦੇ ਲਈ ਵੀ ਲੈਂਡ ਟ੍ਰਾਂਸਫਰ ਫੀਸ ਦੀ ਗੱਲ ਕਰ ਲਓ ਜਾਂ ਉਹਦੇ ਲਈ ਅਸੀਂ ਰੇਟ ਆਫ ਇੰਟਰਸਟ ਦੀ ਗੱਲ ਕਰ ਲਈਏ ਅਸੀਂ ਉਹਦੇ ਲਈ ਮੌਰਗੇਜ ਦੀ ਗੱਲ ਕਰ ਲਈਏ ਸੇਮ ਹੈ ਜੇ ਕਿਸੇ ਨੇ ਫਸਟ ਟਾਈਮ ਐਂਟਰ ਕਰਨਾ ਉਹਨੂੰ ਵੀ ਸੇਮ ਹੀ ਰੇਟ ਆਫ ਇੰਟਰਸਟ ਪੇ ਕਰਨਾ ਪੈਣਾ ਉਹਨੂੰ ਸੇਮ ਜਿਹੜਾ ਆ ਸਾਰਾ ਕੁਝ ਪੇ ਕਰਨਾ ਪੈਣਾ ਗਵਰਨਮੈਂਟ ਇਹਦੇ ਵੱਲ ਧਿਆਨ ਕਿਉਂ ਨਹੀਂ ਦਿੰਦੀ ਕਿ 3 ਤੋਂ ਵੱਧ ਤੁਸੀਂ ਘਰ ਨਹੀਂ ਔਨ ਕਰ ਸਕਦੇ ਹੈਗੇ ਜੇ ਕਰਦੇ ਹੋ ਤਾਂ ਤੁਹਾਨੂੰ ਘੱਟੋ ਘੱਟ ਇੰਨੀ ਡਾਊਨ ਪੇਮੈਂਟ ਕਰਨੀ ਪਏਗੀ ਤਾਂ ਕਿ ਐਟਲੀਸਟ ਥੋੜਾ ਜਿਹਾ ਇਸ ਚੀਜ਼ ਨੂੰ ਕੰਟਰੋਲ ਕੀਤਾ ਜਾ ਸਕੇ ਤੇ ਜਿਹੜੇ ਐਕਚੁਅਲ ਜਿਨ੍ਹਾਂ ਨੂੰ ਜ਼ਰੂਰਤ ਹੈਗੀ ਆ ਉਹ ਵੀ ਘੱਟੋ ਘੱਟ ਆਪਣੇ ਘਰ ਲਈ ਐਂਟਰ ਕਰ ਸਕਣ ਇਸ ਫੀਲਡ ਦੇ ਵਿੱਚ ਕਿਉਂਕਿ ਤੁਸੀਂ ਇੱਕ ਪਾਸੇ ਤਾਂ ਬਹੁਤ ਜ਼ਿਆਦਾ ਗੈਪ ਬਣ ਰਿਹਾ ਇੱਕ ਪਾਸੇ ਬਹੁਤ ਜ਼ਿਆਦਾ ਓਨਰਸ ਨੇ ਇੱਕ ਪਾਸੇ ਜਿਹੜੇ ਨਿਊ ਕਮਰਸ ਆਉਂਦੇ ਆ ਜਾਂ ਜਿਹੜੇ ਲੈਣਾ ਚਾਹੁੰਦੇ ਵੀ ਨੇ ਕਹਿ ਤਾਂ ਦਿੱਤਾ ਜਾਂਦਾ ਕਿ 5% ਡਾਊਨ ਪੇਮੈਂਟ ਦੇ ਨਾਲ ਫਸਟ ਟਾਈਮ ਹੋਮ ਬਾਇਰ ਘਰ ਲੈ ਸਕਦਾ ਪਰ ਅੱਜ ਦੇ ਟਾਈਮ 'ਚ ਜੇ ਅਸੀਂ ਗੱਲ ਕਰੀਏ ਤਾਂ ਕਿੰਨੇ ਕੁ 5% ਦੇ ਨਾਲ ਤੁਸੀਂ ਦੇਖੋ ਕੁਆਲੀਫਾਈ ਕਰ ਸਕਦਾ ਆ Yeah, no, ਗੱਲ ਤੁਹਾਡੀ ਬਿਲਕੁਲ ਸਹੀ ਹੈ and I'm sorry I didn't answer your question earlier ਕਿ ਕਿਹੜੀ ਸਰਕਾਰ ਜ਼ਿਆਦਾ ਜ਼ਿੰਮੇਵਾਰ ਹੈ and it ties in with your question here ਕਿ really it's the provincial government right ਜਿਹੜੀ ਸਾਡੀ provincial ਸਰਕਾਰ ਹੈ it's responsible for housing now ਉਹਨਾਂ ਦੀ ਇੱਥੇ ਹੀ ਜ਼ਿੰਮੇਵਾਰੀ ਬਣਦੀ ਹੈ to again make sure that there are the right incentives in place so ਤੁਸੀਂ ਵੀ ਹੁਣ recommendation ਬਹੁਤ ਵਧੀਆ ਕੀਤੀ ਹੈ ਕਿ there could be limits in place ਕਿ ਤੁਸੀਂ own ਸਿਰਫ ਇੰਨੇ ਘਰ ਕਰ ਸਕਦੇ ਹੋ now they can bring those changes in ਪਰ ਜਿਹੜੀ ਹੁਣ ਸਾਡੀ provincial level ਤੇ ਸਰਕਾਰ ਹੈਗੀ ਹੈ conservative government ਉਹ pro-business business friendly they try to keep government one of the general ideology here ਕਿ ਅਸੀਂ ਸਰਕਾਰ ਨੂੰ ਲੋਕਾਂ ਦੀ personal life ਚੋਂ ਕੱਢੀਏ ਜਿੰਨਾ ਘਟਾ ਸਕੀਏ ਉਹਨਾਂ ਘਟਾਈਏ ਤਾਂ ਕਿ ਅਸੀਂ ਟੈਕਸ ਲੋਕਾਂ ਨੂੰ ਘੱਟ ਕਰ ਸਕੀਏ ਸੋ ਦੈਟਸ ਦ ਰੈਸ਼ਨਲ ਰਾਈਟ ਤੇ ਉਹਨਾਂ ਦਾ ਇਹ ਮੰਨਣਾ ਹੈ ਕਿ ਜੇ ਅਸੀਂ ਇੱਦਾਂ ਦੀਆਂ ਰਿਸਟ੍ਰਿਕਸ਼ਨਾਂ ਲਿਆ ਦਈਏ ਲੋਕਾਂ ਤੇ ਦੈਨ ਅਸੀਂ ਆਪਣੀ ਥੋੜੀ ਫਿਲਾਸਫੀ ਤੋਂ ਆਪਣੀ ਆਈਡੀਓਲੋਜੀ ਤੋਂ ਥੋੜਾ ਅਲੱਗ ਜਾ ਰਹੇ ਹਾਂ ਅਸੀਂ ਥੋੜਾ ਸਟੇਟ ਕੰਟਰੋਲਡ bigger government that's more on the left ਜਿਹੜੇ ਉਹਨਾਂ ਦੇ opponent recommend ਕਰਦੇ ਆ now main thing is ਕਿ again ਜੇ ਉਹ ਚੀਜ਼ਾਂ ਵੀ ਅਸੀਂ ਲੈ ਆਈਏ ਤੇ ਉਹਦੇ 'ਚ ਸਰਕਾਰ ਕੀ ਕਰ ਸਕਦੀ ਹੈ ਜ਼ਿਆਦਾ ਟੈਕਸ ਕਰ ਸਕਦੀ ਹੈ and they stand to make more money and so ਉਹਨਾਂ ਤੇ ਉਹ ਆਰੋਪ ਆ ਜਾਣਗੇ from their private sector business bank they're exactly the voter bank so they stay away from those kind of control measures ਤੇ ਰਹੀ ਗੱਲ ਸਪਲਾਈ ਦੀ it's the main thing is ਕਿ provincial ਸਰਕਾਰ again they need to be placing the correct incentives for developers ਤਾਂ ਕਿ ਉਹ ਸਹੀ ਜਗ੍ਹਾ ਡਿਵੈਲਪ ਕਰ ਸਕਣ and not ਕਿ ਉਹਨਾਂ ਲਈ they bend backwards very easily ਕਿ ਠੀਕ ਹੈ ਤੁਸੀਂ ਗ੍ਰੀਨ ਬੈਲਟ ਖੋਲ੍ਹਣੀ ਹੈ ਤੇ ਅਸੀਂ ਖੋਲ੍ਹ ਦਿੰਦੇ ਆ ਰਾਈਟ ਕਿਉਂਕਿ ਮੋੜ ਤੇ ਆਪਾਂ ਦੇਖਿਆ ਕਿ ਸਰਕਾਰ ਬਹੁਤ ਈਜ਼ੀਲੀ ਬਹੁਤ ਸੌਖੇ ਤਰੀਕੇ ਨਾਲ ਮੰਨ ਜਾਂਦੀ ਹੈ ਤੇ ਵੋਟਰਾਂ ਦਾ ਸਾਡੇ ਨਾਗਰਿਕਾਂ ਦਾ ਇਹੀ ਕਹਿਣਾ ਹੋਊਗਾ ਕਿ ਤੁਸੀਂ ਇੰਨਾ ਸੌਖਾ ਕਿੱਦਾਂ ਮੰਨ ਜਾਂਦੇ ਹੋ ਸੋ ਦੈਟਸ ਵੇਅਰ ਦ ਸਮੈਲ ਆਫ ਕਰਪਸ਼ਨ ਕਮਸ ਫਰਮ ਹੁਣੀ ਹਾਲ ਹੀ ਦੇ ਵਿੱਚ ਪਰਸੋਂ ਚੌਥ ਦੀ ਨਿਊਜ਼ ਹੈ ਕਿ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਦੇ ਵੱਲੋਂ ਬੈਂਕ ਆਫ ਕੈਨੇਡਾ ਦੇ ਗਵਰਨਰ ਨੂੰ ਲੈਟਰ ਲਿਖੀ ਗਈ ਹੈ ਕਿ ਰੇਟ ਆਫ ਇੰਟਰਸਟ ਨਾ ਵਧਾਇਆ ਜਾਵੇ ਬੀਤੇ ਦਿਨ ਦੇ ਵਿੱਚ ਓਨਟਾਰੀਓ ਦੇ ਪ੍ਰੀਮੀਅਰ ਦੇ ਵੱਲੋਂ ਵੀ ਇੱਕ ਅਜਿਹੀ ਹੀ ਲੈਟਰ ਲਿਖੀ ਗਈ ਹੈ ਤੇ ਰੇਟ ਆਫ ਇੰਟਰਸਟ ਵਧਾਉਣ ਦੇ ਨਾਲ ਤੁਹਾਨੂੰ ਕੀ ਲੱਗ ਰਿਹਾ ਮਹਿੰਗਾਈ ਕਿੰਨੀ ਕੁ ਕੰਟਰੋਲ ਦੇ ਵਿੱਚ ਆ ਰਹੀ ਹੈ ਕਿਉਂਕਿ ਹੁਣ ਇਹ ਗੱਲਾਂ ਹੋ ਰਹੀਆਂ ਨੇ ਕਿ ਜੇਕਰ ਰੇਟ ਆਫ ਇੰਟਰਸਟ ਵੱਧਦਾ ਹੈ ਤੇ ਇਹਦੇ ਨਾਲ ਸਿੱਧਾ ਮੌਰਗੇਜਸ ਦੇ ਉੱਤੇ ਅਸਰ ਪਏਗਾ ਮੌਰਗੇਜਸ ਲਿਟਰਲੀ ਵਧਣਗੀਆਂ ਜੋ ਕਿ ਮਹਿੰਗਾਈ ਨੂੰ ਵਧਾਉਣ ਦਾ ਇੱਕ ਹੋਰ ਰੀਜ਼ਨ ਹੋ ਸਕਦੀਆਂ ਨੇ ਸੋ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿਉਂਕਿ ਇੱਕ ਪਾਸੇ ਹਾਊਸਿੰਗ ਕ੍ਰਾਈਸਿਸ ਦੀ ਗੱਲ ਕਰਦੇ ਪਏ ਆ ਦੂਸਰੇ ਪਾਸੇ ਇਨਫਲੇਸ਼ਨ ਦੀ ਗੱਲ ਕਰਦੇ ਪਏ ਆ ਤੇ ਤੀਸਰੇ ਪਾਸੇ ਬੈਂਕ ਆਫ ਕੈਨੇਡਾ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਕੀ ਹੁੰਦਾ ਆ I would say ਕਿ ਜਿਹੜੇ ਆ letters they're no more than a political ploy right a specific political a tactic just to show your voters ਜਿਹੜੇ ਤੁਹਾਡੇ province ਦੀ ਜਿਹੜੇ voter bank to show them that look ਤੁਸੀਂ care ਕਰਦੇ ਹੋ ਤੁਸੀਂ ਕੁਝ ਇਸ situation ਬਾਰੇ ਕੁਝ ਕਰਨਾ ਚਾਹੁੰਦੇ ਹੋ ਤੁਸੀਂ ਕਹਿ ਰਹੇ ਹੋ ਕੁਝ ਤੁਸੀਂ ਆਪਣੀ ਆਵਾਜ਼ ਉਠਾ ਰਹੇ ਹੋ so but really Bank of Canada ਨੂੰ ਕੋਈ ਪ੍ਰੀਮੀਅਰ ਇਨਫਲੂਐਂਸ ਨਹੀਂ ਕਰ ਸਕਦਾ ਪ੍ਰਾਈਮ ਮਿਨਿਸਟਰ ਇਨਫਲੂਐਂਸ ਨਹੀਂ ਕਰ ਸਕਦਾ ਉਹਨਾਂ ਦੀ ਗੋਲ ਆ ਇਟਸ ਅ ਟਾਰਗੇਟ ਪ੍ਰਾਈਮ ਇਟਸ ਅ ਨੰਬਰ ਰਾਈਟ ਤੇ ਉਹਨਾਂ ਨੇ ਨੰਬਰ ਦੇ ਪਿੱਛੇ ਭੱਜਣਾ ਆ ਸੋ ਉਹ ਇੱਕ ਐਲਗੋਰਿਥਮ ਆ ਰਾਈਟ ਸੋ ਦੈਟਸ ਇਟ
ਉਹ ਤੋਂ ਇਲਾਵਾ ਉੱਤੇ ਜਿਹੜੇ ਸਾਡੇ ਇਕੋਨੋਮਿਸਟ ਆ ਜਾਂ ਫਾਈਨੈਂਸ਼ੀਅਲ ਪੰਡਿਤਸ ਆ they know ਕਿ Bank of Canada won't be influenced by any premier's letter ਉਹ ਤਾਂ ਸਿਰਫ ਇੱਕ ਪੋਲੀਟੀਕਲ ਪਲੋਏ ਹੁੰਦਾ ਹੈ ਪੋਲੀਟੀਕਲ ਟੈਕਟਿਕ ਆ ਕਿ ਅਸੀਂ ਆਪਣੀ ਪਾਪੂਲੇਸ਼ਨ ਨੂੰ ਇਹ ਦਿਖਾ ਦਈਏ ਕਿ ਅਸੀਂ ਵੀ ਇਸ ਚੀਜ਼ ਬਾਰੇ ਫਿਕਰ ਕਰਦੇ ਹਾਂ now ਜਿੱਥੇ ਬਾਕੀ ਦੀ ਗੱਲ ਆ many reports are talking about a big Canadian housing bubble so ਇਹ ਗੱਲ is definitely worrying ਕਿ ਜੇ ਅਸੀਂ ਹੁਣ ਇੱਕ ਹੋਰ ਰੇਟ ਹਾਈਕ ਦੇਖਾਂਗੇ ਕਿ ਕੀ ਉਸ ਬਬਲ ਤੇ ਕੀ ਅਸਰ ਪੈਂਦਾ ਆ now many people are they're expecting the worst to something okay ਪੂਰਾ range ਹੈ ਕਿਉਂਕਿ ਲੋਕਾਂ ਨੂੰ ਇਹ ਪਤਾ ਹੈ ਕਿ ਸਾਡੇ ਕੋਲ supply shortage ਹੈ right ਜਿਹੜਾ ਅਸੀਂ ਪਿਛਲਾ housing bubble crash ਦੇਖਿਆ ਸੀਗਾ in 2008 especially in the US ਉਹ 'ਚ they didn't have that type of issue right supply shortage will keep the prices propped up prices ਨੂੰ ਉੱਚਾ ਰੱਖੂਗਾ ਜਦ ਤੱਕ ਸਪਲਾਈ ਆਉਂਦੀ ਨਹੀਂ enough right so ਜਦ ਤੱਕ ਅਸੀਂ ਲੋਕਾਂ ਨੂੰ ਬੁਲਾਈ ਗਏ it's not gonna really change the supply shortage ਕੈਨੇਡਾ ਦੇ ਵਿੱਚ ਕਹਿੰਦੇ ਕਿਸੇ ਵੀ ਪ੍ਰੋਵਿੰਸ ਨੇ ਆਪਣੇ ਟਾਰਗੇਟ ਨੂੰ ਹੁਣ ਤੱਕ ਅਚੀਵ ਨਹੀਂ ਕੀਤਾ ਹੈਗਾ ਜਿਹੜਾ ਵੀ ਕਿਹਾ ਜਾ ਰਿਹਾ ਸੀ ਕਿ ਘੱਟੋ ਘੱਟ ਅਸੀਂ ਇੰਨੇ ਘਰ ਜਿਹੜੇ ਆ ਬਣਾਵਾਂਗੇ ਹੁਣ ਜੇ ਗੱਲ ਕੀਤੀ ਜਾਵੇ ਤੁਹਾਨੂੰ ਕੀ ਲੱਗ ਰਿਹਾ ਕਿ ਕੈਨੇਡਾ ਵਿੱਚ ਕੀ ਇਹ ਅਚੀਵੇਬਲ ਹੈ ਜਿਹੜਾ ਤੁਸੀਂ ਟਾਰਗੇਟ ਹਾਊਸਿੰਗ ਦੇ ਲਈ ਸੈੱਟ ਕਰ ਰਹੇ ਹੋ ਤੁਸੀਂ ਕਹਿ ਰਹੇ ਹੋ ਕਿ ਅਸੀਂ 10 ਸਾਲਾਂ ਦੇ ਵਿੱਚ 1.4 ਮਿਲੀਅਨ ਘਰ ਬਣਾ ਦੇਵਾਂਗੇ ਕੀ ਇਹ ਅਚੀਵ ਕੀਤਾ ਜਾ ਸਕਦਾ ਜੇ ਗਵਰਨਮੈਂਟ ਦੀ ਨੀਅਤ ਹੋਵੇ ਜਾਂ ਸਾਡੇ ਕੋਲ ਵਾਕਈ ਹਰ ਚੀਜ਼ ਦੀ ਸ਼ਾਰਟੇਜ ਆ ਲੇਬਰ ਸ਼ਾਰਟੇਜ ਹੈ ਸਾਡੇ ਕੋਲ ਪ੍ਰੋਡਕਸ਼ਨ ਦੀ ਸ਼ਾਰਟੇਜ ਆ ਸਾਡੇ ਕੋਲ ਹਰ ਚੀਜ਼ ਦੀ ਸ਼ਾਰਟੇਜ ਹੈ ਜਾਂ ਫਿਰ ਇਹ ਅਚੀਵੇਬਲ ਹੈ ਜਸਟ ਇੱਕ ਇਹ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ Well, I'd say ਜਿਹੜੇ target ਸਾਡੇ ਹੈਗੇ ਆ they're almost meaningless. Again, ਕੁਛ ਸਾਡੀ ਆਵਾਮ ਲਈ maybe they provide a comfort, right? But generally ਇਹਨਾਂ ਦਾ ਕੋਈ ਇਹ target ਜੇ ਸਰਕਾਰ meet ਕਰ ਜਾਂਦੀ ਹੈ well ਕਦੇ ਕਰਦੀ ਨਹੀਂ ਹੈ but ਜੇ close ਆ ਜਾਂਦੀ ਹੈ then ਕਹਿਣ ਵਾਲੀ ਬਣਦੀ ਹੈ ਕਿ ਦੇਖੋ ਅਸੀਂ close ਹੋ ਗਏ ਪਰ ਜੇ generally ਉਹ meet ਨਹੀਂ ਕਰਦੇ it's generally just again election promise. The main thing ਜਿਹੜੇ ਸਾਡੇ voters ਆ ਜਿਹੜੇ ਨਾਗਰਿਕ ਆ Canadians ਆ for them the meaningful thing in my opinion is going to be real change ਜਦੋਂ ਦੇਖਣਗੇ ਕਿ ਸਰਕਾਰ ਸਾਡੀ policy change ਕਰ ਰਹੀ ਹੈ maybe they're making it easier for laborers to specialize in certain trades right ਉਹਨਾਂ ਦੀ ਕਿਤੇ ਉਹ specialization in labor ਉਹਨਾਂ ਦੀ ਮਦਦ ਕਰ ਰਹੀ ਹੈ ਨਵੇਂ newcomers ਨੂੰ ਉਸ ਚੀਜ਼ 'ਚ transition ਕਰ ਰਹੀ ਹੈ ਜਾਂ red tape ਹਟਾ ਰਹੀ ਹੈ for developers ਜਾਂ ਅਸੀਂ ਉਹ ਵਾਕਈ ਜ਼ਿਆਦਾ ਡਿਵੈਲਪਮੈਂਟ ਦੇਖ ਲੈਂਦੇ ਆ in certain parts of Ontario so mainly I'd say voters ਅੱਜ ਕੱਲ੍ਹ cynical ਹੋ ਗਏ ਆ they know ਕਿ ਉਹਨਾਂ ਦੀ ਸਰਕਾਰ ਉਹਨਾਂ ਨੂੰ ਕਦੋਂ ਬਸ ਲਾਰਾ ਲਾ ਰਹੀ ਆ ਕਦੋਂ ਉਹਨਾਂ ਨਾਲ really ਉਹਨਾਂ ਕੁਝ ਦੇ ਰਹੀ ਆ but I'd say ਉਹਨਾਂ ਦਾ ਮਨ ਉਦੋਂ ਬਦਲੂਗਾ or really Canadians ਲਈ ਉਦੋਂ benefit ਹੋਊਗਾ ਜਦੋਂ they see real policies change and ਇਹ ਉਹ ਮੌਕਾ ਹੈਗਾ ਆ ਕਿਉਂਕਿ ਹੁਣ ਲੋਕਾਂ 'ਚ demand ਆ so ਜਦੋਂ ਲੋਕਾਂ 'ਚ ਤੁਹਾਡੀ ਆਵਾਮ 'ਚ voting population 'ਚ ਉਹ demand ਆ ਜਾਵੇ then it becomes very incentivizing to the politicians ਕਿ ਉਹ Queen's Park 'ਚ ਖੜ ਕੇ ਕਹਿਣ ਕਿ ਹਾਂ ਅਸੀਂ ਆਹ policy change ਕਰ ਰਹੇ ਹਾਂ so we're hoping for that now ਜੇਕਰ ਥੋੜਾ ਜਿਹਾ ਮੈਂ ਵਾਈਂਡ ਅਪ ਵੱਲ ਨੂੰ ਜਾਵਾਂ ਟੌਪਿਕ ਨੂੰ ਤਾਂ 1.4 ਮਿਲੀਅਨ ਘਰ ਕਹਿ ਰਹੇ ਨੇ 10 ਸਾਲਾਂ ਦੇ ਵਿੱਚ ਬਣਾਉਣ ਨੂੰ ਜਦ ਕਿ ਅਗਲੇ 3 ਸਾਲਾਂ ਦੇ ਵਿੱਚ 2025 ਤੱਕ ਘੱਟੋ ਘੱਟ 1 ਮਿਲੀਅਨ ਦੇ ਕਰੀਬ ਤੁਸੀਂ ਬਾਹਰੋਂ ਜਿਹੜੀਆਂ ਇਮੀਗ੍ਰੈਂਟਸ ਬੁਲਾ ਰਹੇ ਹੋ ਆਹ ਸਾਲ ਦੇ ਵਿੱਚ ਹੀ ਐਂਡ ਤੱਕ 9 ਲੱਖ ਇੰਟਰਨੈਸ਼ਨਲ ਸਟੂਡੈਂਟਸ ਕੈਨੇਡਾ ਦੇ ਵਿੱਚ ਹੋਣਗੇ ਆਲਮੋਸਟ 6 ਲੱਖ ਦੇ ਅਰਾਊਂਡ 7 ਲੱਖ ਦੇ ਅਰਾਊਂਡ ਪਹੁੰਚ ਚੁੱਕੇ ਨੇ ਇਸ ਤੋਂ ਇਲਾਵਾ ਜਿਹੜੇ ਟੈਂਪਰੇਰੀ ਬੇਸਿਸ ਦੇ ਉੱਤੇ ਟੈਂਪਰੇਰੀ ਵੀਜ਼ਾਸ ਦੇ ਉੱਤੇ ਆ ਰਹੇ ਨੇ ਚਾਹੇ ਉਹ ਵਿਜ਼ਟਰ ਵੀਜ਼ਾ ਹੋਣ ਫੋਰਨ ਨੈਸ਼ਨਲਸ ਹੋਣ ਜਿਹੜੇ ਇੱਥੇ ਵਰਕਰਸ ਹੈਗੇ ਨੇ ਉਹ ਇੱਕ ਵੱਖਰੀ ਗਿਣਤੀ ਵਿੱਚ ਆ ਜਾਂਦੇ ਨੇ ਪਰ ਉਹਨਾਂ ਦੇ ਰਹਿਣ ਲਈ ਵੀ ਘਰ-ਬਾਰ ਚਾਹੀਦਾ ਆ ਤੁਹਾਨੂੰ ਲੱਗਦਾ ਕਿ ਜਿਹੜੇ ਇਹ ਟਾਰਗੇਟ ਸੈੱਟ ਕੀਤੇ ਜਾ ਰਹੇ ਨੇ ਉਹ ਇਨਫ ਹੈਗੇ ਨੇ ਕੈਨੇਡਾ ਦੇ ਲਈ ਜਾਂ ਕੈਨੇਡਾ ਦੇ ਇਸ ਵਕਤ ਜਿਹੜੇ ਹਾਊਸਿੰਗ ਕ੍ਰਾਈਸਿਸ ਨੇ ਉਹਨਾਂ ਨਾਲ ਨਜਿੱਠਣ ਦੇ ਲਈ ਜਾਂ ਗਵਰਨਮੈਂਟ ਜਿਹੜੀ ਹੈ ਜਸਟ ਇੱਕ ਸਬਜ਼ਬਾਗ ਦਿਖਾ ਰਹੀ ਹੈ ਅਗਲੀਆਂ ਇਲੈਕਸ਼ਨਸ ਤੱਕ ਇਸ ਚੀਜ਼ ਨੂੰ ਅੱਗੇ ਕੈਰੀ ਫਾਰਵਰਡ ਕਰਨ ਲਈ ਅਨਫੋਰਚੂਨੇਟਲੀ ਮੈਂ ਇੰਨਾ ਕਹੂੰਗਾ ਕਿ ਜਿਹੜਾ ਆਪਾਂ ਕੈਨੇਡਾ ਦੀ ਇਮੇਜ ਬਣਾਈ ਸੀਗੀ ਦੁਨੀਆ 'ਚ ਐਜ਼ ਏ safe haven for people all over the world ਇੱਕ multicultural ਦੁਨੀਆ ਜਿੱਥੇ ਵਸੀ ਪਈ ਆ a favorable society to different cultures and communities ਉਹ ਚੀਜ਼ ਨੂੰ ਉਸ ਇਮੇਜ ਨੂੰ ਅਸੀਂ ਬਹੁਤ ਨੈਗੇਟਿਵ ਤਰੀਕੇ ਨਾਲ we've tarnished it ਕਿਉਂਕਿ
ਦੇਖੋ ਅਸੀਂ ਸਾਨੂੰ ਬਹੁਤ ਚਿਰ ਤੋਂ ਪਤਾ ਸੀਗਾ ਕਿ ਸਾਡੇ ਕੋਲ ਹਾਊਸਿੰਗ ਕ੍ਰਾਈਸਿਸ ਹੈ, ਸਾਡੇ ਕੋਲ ਆਪ ਦੀ ਪੋਪੂਲੇਸ਼ਨ 'ਚ ਹੀ ਇੱਕ ਹਾਊਸਿੰਗ ਕ੍ਰਾਈਸਿਸ ਸੀਗੀ, ਬਟ ਸਾਨੂੰ ਇਹ ਵੀ ਪਤਾ ਸੀਗਾ ਕਿ ਸਾਡੇ ਕੋਲ ਇੱਕ ਪੋਪੂਲੇਸ਼ਨ ਕ੍ਰਾਈਸਿਸ ਵੀ ਹੈਗੀ ਹੈ। ਸਾਡਾ ਜਿਹੜਾ ਅਸੀਂ ਇਸ ਸ਼ੋਅ 'ਤੇ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ ਕਿ ਸਾਡੀ ਜਿਹੜੀ ਬੂਮਰ ਪੋਪੂਲੇਸ਼ਨ ਹੈ, ਬੂਮਰ ਜਨਰੇਸ਼ਨ, ਉਹ ਸਭ ਤੋਂ ਵੱਡੀ ਜਨਰੇਸ਼ਨ ਆ, ਅਤੇ ਉਹ ਰਿਟਾਇਰ ਅਤੇ ਅਨਫੋਰਚੂਨੇਟਲੀ ਪੈਸ ਅਵੇ ਹੋ ਰਹੀ ਆ, ਅਤੇ ਜਿਹੜਾ ਵੋਟਰ ਬੇਸ ਟੈਕਸ ਬੇਸ ਆ, ਇਟ ਨੀਡਸ ਟੂ ਬੀ ਇਨ ਸਫੀਸ਼ੀਐਂਟ ਇਨਫ ਕਿ ਉਹਨਾਂ ਦੀ ਸਰਵਿਸਿਜ਼ ਲਈ ਉਹ ਪੇ ਕਰ ਸਕੇ। ਬਟ ਅਗੇਨ ਸਾਡੀ ਬਰਥ ਰੇਟ ਬਹੁਤ ਘੱਟ ਆ, ਸੋ ਅਸੀਂ ਕੀ ਕਰਦੇ ਹਾਂ, ਅਸੀਂ ਹੋਰ ਦੇਸ਼ਾਂ ਤੋਂ ਲੋਕ ਮੰਗਾਉਂਦੇ ਹਾਂ, ਐਂਡ ਵੀ ਬੀਨ ਵੈਰੀ ਲੱਕੀ ਕਿ ਇੰਡੀਆ ਤੋਂ ਸਾਨੂੰ ਇੱਕ ਯੰਗ ਟੈਕਸ ਪੇਇੰਗ ਪੋਪੂਲੇਸ਼ਨ ਆ ਰਹੀ ਆ, ਐਂਡ ਉਹ ਟੈਕਸ ਬਰਡਨ ਨੂੰ ਉਹ ਕਈ ਪਾਸਿਓਂ ਚੱਕ ਰਿਹਾ, ਕਈ ਹੱਦ ਤੱਕ ਉਹ ਚੱਕ ਰਿਹਾ। ਸੋ we're very lucky, but ਅਸੀਂ ਆਪਣੀ ਉਸ ਨੀਡ ਨੂੰ ਸੈਟਿਸਫਾਈ ਕੀਤਾ, ਇਮੀਡੀਏਟ ਨੀਡ ਨੂੰ। ਅਸੀਂ ਇਹ ਨਹੀਂ ਦੇਖਿਆ ਕਿ ਉਹ ਲੋਕਾਂ ਨੂੰ ਆਪਾਂ ਬੁਲਾ ਰਹੇ ਹਾਂ ਅਤੇ ਅਸੀਂ ਉਹਨਾਂ ਲਈ ਇਨਫਰਾਸਟਰਕਚਰ ਇਨਫ ਨਹੀਂ ਹੈਗਾ। ਤੁਸੀਂ ਕਿਤੇ ਸਰਵਿਸ ਓਨਟੇਰੀਓ ਚੱਲ ਜਾਓ ਅਤੇ ਲਾਈਨਾਂ ਦੇਖ ਲਓ, ਜਾਂ ਕਿਸੇ ਹੋਰ ਗਵਰਨਮੈਂਟ ਆਫਿਸ ਚੱਲ ਜਾਓ, it's very sad। ਤੇ ਉਹ ਤੋਂ ਇਲਾਵਾ ਹਾਊਸਿੰਗ, ਉਹ ਤਾਂ separate issue ਆ। So these things, it's totally it's made the provision of services in our country extremely sad. It doesn't seem like a first world country in terms of provision of services. So ਉੱਥੇ ਅਸੀਂ ਮਾਰ ਖਾ ਰਹੇ ਹਾਂ, ਐਂਡ ਇਟ ਡਜ਼ਨਟ ਲੁੱਕ ਗੁੱਡ ਕਿ ਅਸੀਂ ਆਪਣੀ ਇਮੀਡੀਏਟ ਨੀਡ ਨੂੰ ਸੈਟਿਸਫਾਈ ਕਰ ਰਹੇ ਹਾਂ, ਨਾ ਕਿ ਇਹ ਲੋਕਾਂ ਦੇ ਸਫਲਤਾ ਜਿੰਨੀ ਹੋ ਸਕੇ ਕੈਨੇਡਾ 'ਚ, ਉਸ ਚੀਜ਼ ਨੂੰ ਅਸੀਂ ਬਿਲਕੁਲ ਨਜ਼ਰਅੰਦਾਜ਼ ਕਰ ਰਹੇ ਹਾਂ। ਕੈਨੇਡਾ ਦੇ ਵਿੱਚ ਇਸ ਵੇਲੇ ਇਨਫਲੇਸ਼ਨ ਨੂੰ ਘਟਾਉਣ ਲਈ ਮੇਰਾ ਆਖਰੀ ਸਵਾਲ ਇਹ ਹੋਏਗਾ ਕਿ ਇਸ ਵਕਤ ਇਨਫਲੇਸ਼ਨ ਨੂੰ ਘਟਾਉਣ ਦੇ ਲਈ ਜਿਸ ਤਰੀਕੇ ਨਾਲ ਰੇਟ ਆਫ ਇੰਟਰਸਟ ਵਧਾਇਆ ਜਾ ਰਿਹਾ ਵਾ, ਇਹ ਇਨਫਲੇਸ਼ਨ ਘਟ ਰਹੀ ਹੈ ਜਾਂ ਨਹੀਂ ਘਟ ਰਹੀ, ਇਹ ਪੇਪਰਸ ਦੇ ਵਿੱਚ ਵੱਖਰੀ ਗੱਲ ਹੈ, ਪਰ ਇਸ ਵਕਤ ਲੋਕਾਂ ਦਾ ਲਿਵਿੰਗ ਸਟੈਂਡਰਡ ਬਹੁਤ ਜ਼ਿਆਦਾ ਨੀਚੇ ਜਾ ਰਿਹਾ ਵਾ। ਇੱਕ ਘਰ ਜੋ ਇੱਕ ਪਰਸਨ ਆਪਣੇ ਆਪ ਲਈ, ਆਪਣੀ ਫੈਮਿਲੀ ਲਈ ਓਨ ਕਰਦਾ, ਜੋ ਉਹਨਾਂ ਨੂੰ ਆਪਣੀਆਂ ਨੀਡਸ ਨੂੰ ਪੂਰਾ ਕਰਨ ਲਈ ਉਹਦੇ ਵਿੱਚ ਟੈਨੈਂਟਸ ਲਿਆਉਣੇ ਪੈ ਰਹੇ ਨੇ। ਪਹਿਲਾਂ ਬੇਸਮੈਂਟਸ ਤੱਕ ਸੀਮਿਤ ਸੀ, ਹੁਣ ਉੱਪਰ ਤੱਕ ਆਪਣੀ ਪਰਸਨਲ ਫੈਮਿਲੀ ਦੇ ਵਿੱਚ ਉਹਨਾਂ ਨੂੰ ਨਾਲ ਜਗ੍ਹਾ ਦੇਣੀ ਪੈ ਰਹੀ ਹੈ। ਸੋ ਇਸ ਸਭ ਦੇ ਬਾਰੇ ਵਿੱਚ ਤੁਸੀਂ ਅਖੀਰ 'ਚ ਕੀ ਕਹਿਣਾ ਚਾਹੋਗੇ, ਕੀ ਕਮੈਂਟ ਕਰਨਾ ਚਾਹੋਗੇ? ਕੈਨੇਡਾ ਦੀ ਜਿਹੜੀ ਮੌਜੂਦਾ ਸਥਿਤੀ ਹੈਗੀ ਆ, ਇਸ ਵਕਤ G7 ਕੰਟਰੀਜ਼ ਦੀ ਗੱਲ ਕਰੀਏ, ਹਾਊਸਿੰਗ ਡੈਟ ਸਭ ਤੋਂ ਵੱਧ ਕੈਨੇਡੀਅਨਸ ਦੇ ਉੱਤੇ ਹੈ। Yeah, no, it's a very scary thing. ਇਹ ਵੀ ਅਗੇਨ ਲੋਕਾਂ ਨੂੰ ਮੈਂ ਇਹੀ ਰਾਏ ਦੇ ਸਕਦਾ ਹਾਂ ਕਿ please be careful with your finances, right? ਤੁਸੀਂ ਆਪਣੀ financial situation ਦੇਖ ਕੇ ਹੀ financial ਕਦਮ ਚੱਕਿਆ ਕਰੋ, ਕਿਉਂਕਿ many times ਲੋਕਾਂ ਨੂੰ ਇੱਥੇ ਲੱਗਦਾ ਹੁੰਦਾ ਹੈ ਕਿ again ਅਸੀਂ ਇਸ ਸ਼ੋਅ 'ਤੇ ਬਹੁਤ ਵਾਰੀ ਗੱਲ ਕੀਤੀ ਹੈ ਕਿ ਅਸੀਂ ਘਰ ਲੈ ਲਈਏ, ਘਰ ਹੋਰ ਲੈ ਲਈਏ, but they forget ਕਿ ਤੁਸੀਂ ਘਰ ਲੈ ਰਹੇ ਹੋ ਅਤੇ mortgage 'ਤੇ ਲੈ ਰਹੇ ਹੋ, right? You don't have complete ownership of it. ਅਤੇ ਉਹ ਇੱਕ asset ਆ ਜਿਹੜਾ ਤੁਸੀਂ carry ਕਰ ਰਹੇ ਹੋ, ਇੱਕ debt ਆ ਜਿਹੜੀ ਤੁਸੀਂ carry ਕਰ ਰਹੇ ਹੋ, and the assets just collateral. ਅਤੇ ਜਦੋਂ ਇੰਟਰਸਟ ਰੇਟਸ ਪੂਰੇ ਦੇਸ਼ 'ਚ ਵੱਧਦੀਆਂ ਆ, ਕਾਸਟ ਆਫ ਕੈਰੀਇੰਗ ਦੈਟ ਡੈਟ, ਉਹ ਡੈਟ ਨੂੰ ਕੈਰੀ ਕਰਨ ਦੀ ਕਾਸਟ, ਉਹ ਮੋਰਗੇਜ ਨੂੰ ਕੈਰੀ ਕਰਨ ਦੀ ਕਾਸਟ ਵੱਧ ਜਾਂਦੀ ਆ। ਸੋ ਸਾਡੇ ਪੰਜਾਬੀਆਂ 'ਚ ਇੱਕ ਆਈ ਗੈਸ ਘਮੰਡ ਵਾਲੀ ਗੱਲ ਆ, ਮੇਰੀ ਖੂਬੀ ਆ ਕਿ ਅਸੀਂ ਰੋਟੀ ਘੱਟ ਖਾ ਲਾਂਗੇ ਪਰ ਅਸੀਂ ਘਰ ਨਹੀਂ ਜਾਣ ਦਿੰਦੇ, ਘਰ ਜਾਣ ਨਹੀਂ ਦਿੰਦੇ, ਰਾਈਟ? ਐਂਡ ਸੋ ਦੈਟਸ it's problematic ਕਿਉਂਕਿ ਉਹ ਅਗੇਨ ਤੁਹਾਡੀ ਫੈਮਿਲੀ ਲਾਈਫ ਨੂੰ ਬਹੁਤ ਇੱਕ ਤਰੀਕੇ ਨਾਲ ਡਿਸਟਰੋਏ ਕਰ ਦਿੰਦਾ। ਸੋ ਆਈ ਵੁੱਡ ਮੇਰੀ ਬਸ ਇੰਨੀ ਰਾਏ ਹੈ ਲੋਕਾਂ ਨੂੰ ਕਿ if the water is going above your head, ਜੇ ਤੁਹਾਡੀ financial ਵਿੱਤੀ situation ਇੰਨੀ it's not going well because ਉਹ assets carry ਕਰਨ ਦੀ cost ਬਹੁਤ ਵੱਧ ਚੁੱਕੀ ਆ, then please look to offload the assets, right? ਸਾਡੀ ਕਮਿਊਨਿਟੀ 'ਚ ਬਹੁਤ ਵਾਰੀ ਲੋਕੀ ਇਸ ਚੀਜ਼ ਨੂੰ ਬਹੁਤ ਨੈਗੇਟਿਵ ਤਰੀਕੇ ਨਾਲ ਦੇਖਦੇ ਆ, ਇੱਕ ਸ਼ਰਮਿੰਦਾ ਹੁੰਦੇ ਆ, and it shouldn't be that way. So they need to look out for their financial health, and that in turn plays a role on their mental health. ਬਿਲਕੁਲ। ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ, ਕਦੋਂ ਕਿੱਥੇ ਕੰਟੈਕਟ ਕੀਤਾ ਜਾ ਸਕਦਾ ਅਤੇ ਕਿਹੜੀਆਂ ਸਰਵਿਸਿਜ਼ ਤੁਸੀਂ ਪ੍ਰੋਵਾਈਡ ਕਰਵਾਉਂਦੇ ਹੋ? ਹਾਂਜੀ, ਸੋ ਅੱਜ ਦੇ ਟੌਪਿਕ ਨਾਲ ਰਿਲੇਟਿਡ ਅਸੀਂ ਹਰ ਸਰਵਿਸ ਪ੍ਰੋਵਾਈਡ ਕਰਦੇ ਹਾਂ ਇਨ ਟਰਮਸ ਆਫ ਪਰਚੇਸਿੰਗ, ਸੈਲਿੰਗ, ਰੀਫਾਈਨੈਂਸਿੰਗ ਰੀਅਲ ਏਸਟੇਟ, ਜਾਂ ਰੀਅਲ ਏਸਟੇਟ ਦੇ ਰਿਲੇਟਿਡ ਤੁਹਾਡੀ ਕੋਈ ਲਿਟੀਗੇਸ਼ਨ ਹੈਗੀ ਆ, ਅਸੀਂ ਉਹ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ। ਜਿਹੜੇ ਸਾਡੇ ਦਰਸ਼ਕ ਆ, they definitely know ਕਿ ਸਾਡਾ ਆਫਿਸ we help with criminal law, litigation in general, corporate commercial, ਤੇ ਇਮੀਗ੍ਰੇਸ਼ਨ ਮੈਟਰਸ। ਸੋ ਇਹ ਸਾਰੇ ਮੈਟਰਸ ਲਈ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਸਾਡੇ ਆਫਿਸ ਦੀ ਲਾਈਨ ਹੈਗੀ ਹੈ 905-858-6768, ਅਤੇ ਮੇਰੀ ਪਰਸਨਲ ਲਾਈਨ ਹੈਗੀ ਹੈ 647
300-7875. ਥੈਂਕ ਯੂ ਸੋ ਮਚ ਸਾਡੇ ਨਾਲ ਗੱਲਬਾਤ ਕਰਨ ਲਈ, ਸਾਡੇ ਦਰਸ਼ਕਾਂ ਨਾਲ ਅੱਜ ਦੇ ਮੁੱਦੇ ਉੱਤੇ ਚਾਨਣਾ ਪਾਉਣ ਲਈ ਥੈਂਕ ਯੂ ਸੋ ਮਚ। Thank you so much, Tanji. ਸੋ ਦੋਸਤੋ, ਇਸੇ ਸਾਡਾ ਪ੍ਰੋਗਰਾਮ ਤੇ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਵੇਗਾ। ਕੈਨੇਡਾ ਦੇ ਕਾਨੂੰਨ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਹਰ ਵਾਰੀ ਨਵੇਂ ਮੁੱਦੇ ਉੱਤੇ, ਟੌਪਿਕ ਦੇ ਉੱਤੇ ਜਾਣਕਾਰੀ ਤੁਹਾਨੂੰ ਦਿੱਤੀ ਜਾ ਸਕੇ। ਸੋ ਹੁਣ ਕੋਈ ਵੀ ਕਾਨੂੰਨੀ ਸਲਾਹ ਲੈਣਾ ਚਾਹੁੰਦੇ ਹੋ, ਕਾਨੂੰਨੀ ਸਰਵਿਸ ਲੈਣਾ ਚਾਹੁੰਦੇ ਹੋ, ਤੁਸੀਂ ਬਿਮ ਲਾਅ ਆਫਿਸ ਨੂੰ ਕੰਟੈਕਟ ਕਰ ਸਕਦੇ ਹੋ। ਤੁਹਾਡੀ ਆਪਣੀ ਲੈਂਗੁਏਜ ਦੇ ਵਿੱਚ ਜਿਹੜੀ ਤੁਹਾਨੂੰ ਸਰਵਿਸ ਪ੍ਰੋਵਾਈਡ ਕਰਵਾਈ ਜਾਏਗੀ। ਇਸ ਦੇ ਨਾਲ ਹੀ ਫਿਲਹਾਲ ਦਿਓ ਇਜਾਜ਼ਤ। ਦੇਖਦੇ ਰਹੋ ਹਮਦਰਦ ਟੀਵੀ। ਸਤਿ ਸ਼੍ਰੀ ਅਕਾਲ।